ਇਹ ਵੀ ਮੇਰੇ ਬਾਪੂ ਜੀ ਦੀ ਇਹ ਲੇਟੈਸਟ ਫੋਟੋ ਆ ਉਹਨਾਂ ਦੀ ਜਿੰਨੇ ਬਜ਼ੁਰਗ ਫੜੇ ਨੇ ਨਾ ਜਾਣੀ ਬੰਦੇ ਉਹਨਾਂ ਦੇ ਲਿਸਟ ਦੇ ਵਿੱਚ ਨਾਂ ਨਹੀਂ ਹੈਗੇ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਦੇ ਅੱਗੇ ਵੀ ਮੇਰੇ ਬਾਪੂ ਜੀ ਨੂੰ ਲੱਭਣ ਦੇ ਵਿੱਚ ਜਾਣੀ ਮੇਰੀ ਮਦਦ ਕਰੋ ਵੀ ਉਹਦੇ ਵਿੱਚ ਚੈੱਕ ਕਰਿਆ ਸੀ ਉਹਦੇ ਵਿੱਚ ਬਾਪੂ ਜੀ ਦਾ ਨਾਂ ਨਹੀਂ ਹੈਗਾ ਉਹ ਕਹਿੰਦੇ ਨੇ ਵੀ ਬਹੁਤ ਕਿਸਾਨ ਫੜੇ ਨੇ ਜਿੰਨੇ ਉਹਨਾਂ ਨੇ ਲਿਸਟ ਦਿੱਤੇ ਨੇ ਉਹਨਾਂ ਦੇ ਜਿੰਨੇ ਬਜ਼ੁਰਗ ਫੜੇ ਨੇ ਨਾ ਜਾਣੀ ਬੰਦੇ ਉਹਨਾਂ ਦੇ ਲਿਸਟ ਦੇ ਵਿੱਚ ਨਾਂ ਨਹੀਂ ਹੈਗੇ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਦੇ ਅੱਗੇ ਵੀ ਮੇਰੇ ਬਾਪੂ ਜੀ ਨੂੰ ਲੱਭਣ ਦੇ ਵਿੱਚ ਜਾਣੀ ਮੇਰੀ ਮਦਦ ਕਰੋ ਵੀ ਉਸ ਬੰਦੇ ਦਾ ਬੁਢਾਪਾ ਨਾ ਰੁਲੇ ਵਿਚਾਰਾ ਉੱਥੇ ਦੇਖੋ ਕਾਨੂੰਨ ਰੱਦ ਕਰਾਉਣ ਲਈ ਉਹਨੇ ਇੰਨੀ ਜੱਦੋ ਜਹਿਦ ਕਰੀ ਆ ਆਪਣੇ ਮੈਨੂੰ ਇਹ ਚੱਕ ਮਾਫੀਆ ਵਾਲੇ ਅੰਕਲ ਵੀ ਦੱਸਦੇ ਸੀਗੇ ਉਹ ਕਹਿੰਦੇ ਵੀ ਉਹਨਾਂ ਨੇ ਤਾਂ ਸਾਡੇ ਪਿੰਡ ਦੇ ਵੀ ਆ ਕੇ ਦਰਵਾਜ਼ੇ ਖੜਕਾਏ ਨੇ ਵੀ ਤੁਸੀਂ ਸਾਰੇ ਬੰਦੇ ਦਿੱਲੀ ਚੱਲੋ ਆਪਣੀਆਂ ਜ਼ਮੀਨਾਂ ਦਾ ਮਸਲਾ ਹੈ ਵੀ ਜਦ ਉਹਨਾਂ ਨੇ ਆਲੇ ਦੁਆਲੇ ਦੇ ਲੋਕਾਂ ਨੂੰ ਇੰਨਾ ਜਾਗਰੂਕ ਕਰਿਆ ਘਰ ਘਰ ਜਾ ਕੇ ਵੀ ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਮੇਰੇ ਬਾਪੂ ਜੀ ਨੂੰ ਲੱਭਣ ਦੇ ਵਿੱਚ ਮੇਰੀ ਮਦਦ ਕਰੋ ਉਹ ਬਜ਼ੁਰਗ ਬੰਦਾ ਹੈ ਸਰਕਾਰ ਦੇ ਵੱਲੋਂ ਕੋਈ ਤੁਹਾਡੇ ਨਾਲ ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਗਵਰਨਮੈਂਟ ਵੱਲੋਂ ਕੋਈ ਸੰਪਰਕ ਸਾਧਿਆ ਗਿਆ ਨਹੀਂ ਉਹਨਾਂ ਨੇ ਮੇਰੇ ਨਾਲ ਕੋਈ ਉਹ ਨਹੀਂ ਕਰਿਆ ਪੰਜਾਬ ਦਾ ਕੋਈ ਤੁਹਾਡਾ ਐਮਐਲਏ ਵੀ ਹੋਊਗਾ ਨਹੀਂ ਨਹੀਂ ਕਿਸੇ ਨੇ ਕੋਈ ਉਹ ਨਹੀਂ ਕਰਿਆ ਹੈਗਾ ਜਿਹੜੀ ਬੰਦੀ ਆ ਬੀਕੇਯੂ ਰਾਜੇਵਾਲ ਜੀ ਦੇ ਨਾਲ ਤੁਹਾਡੇ ਫਾਦਰ ਨਹੀਂ ਉਹਨਾਂ ਨੂੰ ਮੈਂ ਰਾਜੇਵਾਲ ਸਰ ਦੇ ਨੰਬਰ ਤੇ ਫੋਨ ਕਰਿਆ ਸੀ ਪਰ ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ ਬਸ ਕੋਈ ਓਮਕਾਰ ਸਿੰਘ ਜੀ ਦੇ ਨਾਲ ਮੇਰੀ ਜ਼ਰੂਰ ਗੱਲ ਹੋਈ ਸੀਗੀ ਅਤੇ ਜਿਹੜੇ ਬਲਦੇਵ ਸਿੰਘ ਸਿਰਸਾ ਸਰ ਨੇ ਉਹਨਾਂ ਦਾ ਫੋਨ ਮੈਨੂੰ ਜ਼ਰੂਰ ਆਇਆ ਸੀਗਾ ਉਹ ਵੀ ਮੈਂ ਨਾ ਜਦ 112 ਦੇ ਉੱਤੇ ਕੰਪਲੇਂਟ ਕਰੀ ਆ ਜਦ ਖੰਨੇ ਵਾਲੇ ਦਿਹਾਤੀ ਥਾਣੇ ਦੇ ਉਹ ਪੁਲਿਸ ਵਾਲੇ ਆਏ ਸੀਗੇ ਉਹਨਾਂ ਨੇ ਮੈਨੂੰ ਨੰਬਰ ਦਿੱਤੇ ਸੀਗੇ ਵੀ ਬੇਟੇ ਤੁਸੀਂ ਇਹਨਾਂ ਦੇ ਉੱਤੇ ਕੰਟੈਕਟ ਕਰ ਲਓ ਹੈ ਨਾ ਫਿਰ ਉਹਨਾਂ ਦੇ ਵਿੱਚੋਂ ਸਾਡੇ ਜਿਹੜੇ ਜੱਥੇਬੰਦੀ ਦੇ ਪ੍ਰਧਾਨ ਸੀਗੇ ਉਹਨਾਂ ਨੇ ਤਾਂ ਫੋਨ ਨਹੀਂ ਚੱਕਿਆ ਫਿਰ ਜਿਹੜੇ ਉਹ ਬਲਦੇਵ ਸਿੰਘ ਸਿਰਸਾ ਅੰਕਲ ਸੀਗੇ ਉਹਨਾਂ ਦੀ ਕਾਲ ਆਈ ਸੀਗੀ ਮੈਨੂੰ ਮੈਂ ਲਿਸਟ 'ਚੋਂ ਪੜ੍ਹ ਕੇ ਫੋਨ ਕਰੇ ਸੀਗੇ ਉਹਨਾਂ ਨੂੰ ਫਿਰ ਉਹ ਕਹਿੰਦੇ ਵੀ ਪੁੱਤ ਅਸੀਂ ਵੀ ਤੁਹਾਨੂੰ ਗਾਹਾਂ ਦੱਸਦੇ ਮੈਂ ਕਿਹਾ ਵੀ ਅੰਕਲ ਜੀ ਜਦ ਤੁਸੀਂ ਲਾਮ ਬੰਦ ਕਰਕੇ ਬਜ਼ੁਰਗ ਬਾਬਿਆਂ ਨੂੰ ਉਰੋਂ ਲੈ ਕੇ ਗਏ ਹੋ ਤੁਹਾਡੇ ਉਹ ਨਾਲ ਗਏ ਨੇ ਹੈ ਨਾ ਵੀ ਜੇ ਕੋਈ ਬੰਦਾ ਮਿਸ ਹੁੰਦਾ ਤੁਹਾਡੀ ਪੂਰੀ ਜ਼ਿੰਮੇਵਾਰੀ ਬਣਦੀ ਆ ਵੀ ਇੱਕ ਤਾਂ ਸਾਰਿਆਂ ਨੂੰ ਵੱਡੀ ਪ੍ਰੋਬਲਮ ਇਹ ਆ ਵੀ ਉਹ ਹੈ ਬਜ਼ੁਰਗ ਸਿਆਣੇ ਨੇ 75 ਸਾਲ ਦੇ ਇੱਕ ਕੰਨ ਤੋਂ ਉਹਨਾਂ ਨੂੰ ਉੱਚਾ ਸੁਣਦਾ ਦੂਜੀ ਗੱਲ ਇਹ ਆ ਪ੍ਰੋਬਲਮ ਵੀ ਉਹਨਾਂ ਕੋਲ ਕੋਈ ਮੋਬਾਈਲ ਫੋਨ ਨਹੀਂ ਉਹਨਾਂ ਨੂੰ ਚਲਾਉਣਾ ਆਉਂਦਾ ਵੀ ਉਹਨਾਂ ਨੂੰ ਹੁਣ ਤੁਸੀਂ ਇਹ ਦੇਖ ਲਓ ਵੀ 26 ਨਵੰਬਰ ਤੋਂ ਲੈ ਕੇ ਰੈਲੀ ਦੇ ਹੋਣ ਤੱਕ ਕਿੰਨਾ ਕਹਿ ਮਹੀਨੇ ਉੱਥੇ ਠੰਡ ਦੇ ਵਿੱਚ ਬੈਠੇ ਰਹੇ ਨੇ